और हम उनको एंटरटेन कर सके और पानी का जो सुनते हैं ना भरपूर खुशियों से उनको दिखा सकें, वॉन्टेड कर सकें, मंडी के बारे में बता सके क्या रेट चल रहे हैं, किधर रेट स्टेबल है, कम हो रहे हैं, ज्यादा हो रहे हैं, इस चीज़ से आप सबको अपडेट कर सकें। आने वाले जो नए लोग हैं, नए भाई हैं, बहने हैं हमारी, सब हम जो है ना अपडेट कर सके। तो अभी मैं दूसरे हॉल में इधर भी सिंधी बकरे खड़े हैं, तो इधर मैं आया था, मुझे ऐसा बड़े मुनासब और बड़े ना क्या नाम है मुनासब कीमतों में आगे बकरे हैं, तो वीडियो को शुरू करते हैं। मेरे तो यही लग रहा, लेकिन अब देखते हैं प्राइस पूछते हैं क्या डिमांड करता है, क्या कर पाता है, ये सर आपको इस वीडियो में बताएंगे। और सिंधी बकरे से भी आपको अपडेट करने लगा, तो चलिए आप अपनी वीडियो को करते हैं स्टार्ट। वीडियो पूरी यहाँ तक देखनी है, स्किप नहीं करनी। माशाल्लाह जी, सिंधी बकरे आप लोगों को दिखाने लगा नॉर्मल रेंज में, ठीक है, मतलब कि ना बहुत ज्यादा नॉर्मल ना बहुत ज्यादा महंगे। तो आपको भी जानवर दिखाते हैं, मोना जानवर है सिंधी, माशाल्लाह जानवर खूबसूरत है, लाइव वेट होगा 50 kg के पास ना, कोई हाँ जी कोई 47 से 50, 47, 48, 50 मतलब 45 से 50 आप कर सकते हैं। कितने पैसे नहीं आते, कितना मोल मांग रहे हैं? 120 हो गया अड्डा रेट, मुझे तो क्या मना सब ने। चलो वाह माशाल्लाह जी, जी ये उसे ये तकरीबन 60-70 एक 10 है वजनी होते तो ओदा किस तरह तू 120 मांग लिया है। माशाल्लाह है जानवर ओदे तो ढेर वजनी है। माशाल्लाह जी ये जी जानवर खूबसूरत है, ठीक है, 1,10,000 रुपया, और ये आपका तकरीबन 75-80 हजार में आपका सौदा हो जाएगा। तो आगे आए अब आप तो और दिखाते हैं। ऐ चुप यार, माशाल्लाह आधे कितने पैसे नहीं? एक त्री मारे जी, मैं तो आप लोगों को झूठे मुंह ही कह बैठा हूँ, एक मुनासिब है, लेकिन डिमांड है यही जानवर है नहीं है, जानवर तकरीबन ये 25 से 30 kg मीट आते जो जानवर है ना वो है 1,00,000 से ऊपर के, ये डिमांड है 130, ठीक है। इधर आप ये दिखाते हैं, यह कि नहीं दाई? ये 95,000 रुपये का है जी, आंडल बकरा, ठीक है, 20-22 kg मीट में होना ये, और 91, ठीक है माशाल्लाह। इधर एक और दिखाता हूँ आप लोग, एला 140, ये बड़ा बकरा जी माशाल्लाह, जानवर हाइट में बड़ा अच्छा, लेकिन मीट वेट में अगर आइडिया लगाता है रफली 30 kg, ज्यादा 30 kg, नहीं तो 28-29 kg ना इस जानवर का मीट वेट होगा। एला कितने दी एक
ਐ ਤੂੰ 1.60 ਉਹ ਵੱਡੇ ਦਾ 1.30 ਮੰਗ ਲੈ, 1.60 ਸਹੀ ਰੇਟ ਦੱਸ ਮੈਨੂੰ। ਯੇ ਜੀ ਤੋਤਾ ਪਰੀ ਬਰੀਡ ਆ ਗਈ ਆ, ਠੀਕ ਹੈ, ਜੋ ਇੰਡੀਆ ਮੇ ਪਾਈ ਜਾਤੀ ਹੈ ਔਰ ਹਮਾਰੇ ਪਾਕਿਸਤਾਨ ਮੇ ਵੀ ਹੈ, ਇਧਰ ਲੋਗ ਕਾਫੀ ਲੋਗ ਜੋ ਹੈ ਨਾ ਇਸਕੋ ਪਸੰਦ ਕਰਤੇ ਹੈ। ਰੇਟ ਇਸਕੇ 1 ਲੱਖ ਸੇ ਵੀ ਉਪਰ ਹੀ, 1-2 ਦਾਨ ਆਇਆ ਕਿ ਨਾ ਦੇਈ। 1.40 ਠੀਕ ਹੈ ਜੀ, ਇਹ ਰੇਟ ਜੋ ਸਾ ਨਾ ਉਪਰ ਨੀਚੇ ਕਰ ਰਿਹਾ, ਵੱਡੇ ਦਾ ਘੱਟ ਹੈ ਛੋਟੇ ਦਾ ਬਹੁਤਾ, ਇਸ ਤਰ੍ਹਾਂ ਰੇਟ ਮੰਗ ਰਿਹਾ ਇਸਕੋ, ਮੈਨੂੰ ਲੱਗ ਰਿਹਾ ਸੇ ਪ੍ਰੋਪਰ ਰੇਟ ਨਹੀਂ ਮਤਲਬ। ਲੇਕਿਨ ਮੇਰਾ ਜੋ ਆਈਡੀਆ ਕਰਤਾ ਨਾ, ਯੇ ਜੋ ਬੜੇ ਬੱਕਰੇ ਜੋ ਜਿਨਕਾ 1.40 ਮੰਗ ਰਿਹਾ ਨਾ, ਵੋ 1.15-1.20 ਡਿਮਾਂਡ ਹੋਣੀ ਹੈ, ਔਰ ਜੋ ਸੇ ਛੋਟੇ ਜਿਨਕਾ ਵੋ ਯੇ 1.30-1.30 ਮੰਗ ਰਿਹਾ, ਵੋ ਕੋਈ 85-90-95 ਹਜ਼ਾਰ ਰੁਪਏ ਤੱਕ ਡਿਮਾਂਡ ਹੋ ਗਈ। ਜਾਨਵਰੀ ਹੈ ਦੇਖ ਲੈ, ਇਹ ਵਹਾ ਛੜੇ ਅੱਗੇ ਠੀਕ ਹੈ, ਮਾਸ਼ਾਅੱਲਾ ਜਾਨਵਰ ਬਹੁਤ ਖੂਬਸੂਰਤ ਹੈ ਚੋਖਾ ਜਾਨਵਰ, ਮੈਂ ਆਪਕੋ ਦਿਖਾਈ ਜਾ ਰਹਾ ਹੂੰ, ਯੇ ਜਾਨਵਰ ਕਾ ਪ੍ਰਿੰਟ ਪਿਆਰਾ ਖੂਬਸੂਰਤ ਹੈ, ਸਿੰਧੀ ਬੱਕਰਾ, ਔਰ ਮਾਸ਼ਾਅੱਲਾ 1,25,000 ਰੁਪਏ ਜੀ ਡਿਮਾਂਡ ਹੈ। ਰੇਟ ਬਹੁਤ ਜ਼ਿਆਦਾ ਚੜਾਇਆ ਜਾਂਦੀ ਹੈ ਵੀ, ਦੋ ਤਿੰਨ ਰੇਵੜੀਆਂ ਆਏ ਆ, ਅਸੀਂ ਦੋ ਰੇਵੜ ਆਏ ਸਿੰਧੀ ਦੇ, ਔਰ ਰੇਟ ਦੇਖ ਕਿਤੇ ਚੜਾ ਗਿਆ। ਬਾਕੀ ਇਹ ਜੋ ਜਾਨਵਰ ਆ ਮੇਰੇ ਆਈਡੀਏ ਕੇ ਮੁਤਾਬਕ ਜਿਤਨੇ ਵੀ ਇਹ ਸਿੰਧੀ ਖੜੇ ਆ 20-25 ਮੇਰਾ ਆਈਡੀਆ, ਮੇਰਾ ਪਰਸਨਲ ਜਾਤੀ ਆਈਡੀਆ ਲੈਣਾ, ਇੱਕ ਜਾਤੀ ਕੋ ਕਿਸੀ ਕੋ ਗਏ ਇਤਨੇ ਮੈਂ ਖਰੀਦਣੇ ਚਾਹੀਏ, ਤੋ ਯੇ ਬੜੇ ਵੀ ਔਰ ਛੋਟੇ ਵੀ ਮਿਲਾ ਕੇ ਮਤਲਬ 19-20 ਕਾ ਫਰਕ ਹੈ ਕਿ ਬਹੁਤ ਜ਼ਿਆਦਾ ਫਰਕ ਨਹੀਂ ਹੈ ਬੜੇ ਔਰ ਛੋਟੋ ਮੇ ਵੀ, ਜੋ ਇਧਰ ਯੇ ਸਿੰਧੀ ਬੱਕਰੇ ਖੜੇ ਆ, ਇਨਕਾ ਜੋ ਪ੍ਰਾਈਸ ਰੇਟ ਹੋਣਾ ਚਾਹੀਏ ਨਾ ਬਾਰਗਨਿੰਗ ਕਰਕੇ, ਵੋ ਮੇਰਾ ਆਈਡੀਆ ਹੈ ਕਿ 75 ਸੇ ਨਾ 90 ਹਜ਼ਾਰ ਰੁਪਏ ਕੇ ਦਰਮਿਆਨ, ਮਤਲਬ ਕਿ 75 ਤੋਂ ਬਹੁਤ ਹੀ 70-75 ਬਹੁਤ ਅੱਛਾ ਰੇਟ ਆ, ਇਤਨੇ ਰੇਟ ਮੇ ਤੋ ਬੜੇ ਹੀ ਬਾਰੇ ਮੇ, ਔਰ ਅਗਰ ਆਪ ਥੋੜਾ ਮਹਿੰਗਾ ਕਰਕੇ ਲੈ ਰਹੇ ਹੈ ਤਾਂ ਫਿਰ 80-85 ਹਜ਼ਾਰ ਬਸ, ਇਸ ਜ਼ਿਆਦਾ ਕਿ ਇਹ ਬੱਕਰੇ ਨਹੀਂ ਹੈ ਠੀਕ ਹੈ। ਜੋ ਛੋਟੇ ਹੈ ਵੋ ਕੋਈ 70-75 ਮੇ ਠੀਕ ਹੈ, 65-75, ਔਰ ਜੋ ਇਸ ਕੈਟਾਗਰੀ ਕੇ ਜੈਸੇ ਇੱਕ ਯੇ ਹਾਂ ਮੈਂ ਬਾਬੂ ਦਾ ਤੁਮ ਬੜੇ ਵਾਲੇ ਮੇ, ਇੱਕ ਯੇ ਆ ਗਿਆ ਠੀਕ ਹੈ, ਉਧਰ ਸੇ ਇੱਕ ਯੇ ਵਾਈਟ ਆ ਗਈ, ਹਾਈਟ ਮੇ ਛੋਟਾ ਲੇਕਿਨ ਉਹ ਗੋਸ਼ਤ ਮੇ ਬੜੇ ਬੱਕਰੋ ਸੇ ਵੀ ਜ਼ਿਆਦਾ ਹੋਗਾ। ਇਸਕੀ ਪੋਠੀ ਨਹੀਂ ਪਕੜੀ ਜਾ ਰਹੀ, ਪੋਠੀ ਇਸਕੀ ਇਤਨੀ ਚੌੜੀ ਹੈ, ਯੇ ਮੇਰੀ ਚੀਚੀ ਔਰ ਅੰਗੂਠੇ ਤੱਕ ਇਸਕੀ ਪੋਠ ਹੈ, ਇਤਨੀ ਵੱਡੀ ਪੋਠ ਹੈ ਇਸ ਬੱਕਰੇ ਕੀ, ਮਾਸ਼ਾਅੱਲਾ ਸਭਸੇ ਹੈਵੀ ਵੇਟ ਬੱਕਰਾ, ਹਾਈਟ ਮੇ ਬੜੋ ਸੇ ਥੋੜਾ ਛੋਟਾ ਹੈ ਲੇਕਿਨ ਵੇਟ ਮੇ ਬਹੁਤ ਜ਼ਿਆਦਾ ਹੈ, ਯੇ ਵਾਲਾ ਬੱਕਰਾ ਠੀਕ ਹੈ, ਇਧਰ ਸੇ ਇੱਕ ਯੇ ਜੋ ਬੈਠਾ ਹੋਇਆ ਹੈ, ਇੱਕ ਯੇ ਵਾਲਾ ਬੱਕਰਾ ਠੀਕ ਹੈ, ਔਰ ਇਧਰ ਸੇ ਇੱਕ ਯੇ ਵਾਈਟ ਯੇ ਵਾਲਾ ਬੱਕਰਾ, ਔਰ ਇੱਕ ਯੇ ਵੀ, ਯੇ 5-6 ਬੱਕਰੇ ਹੈ ਜੋ ਇਨਕੇ ਨਾ ਮਤਲਬ ਕੋਈ ਕਦ ਮੇ ਥੋੜਾ ਬਹੁਤ ਬੜਾ ਹੈ ਲੇਕਿਨ ਮੀਟ ਵੇਟ ਮੇ ਨਾ ਯੇ ਸਾਰੇ 30 ਕੇਜੀ ਕੋ ਟੱਚ ਕਰਨ ਵਾਲੇ ਜਾਨਵਰ ਹੈ। ਬਾਕੀ ਜੋ ਸੇ ਨਾ ਉਹ 25-26-27 ਇਸ ਤਰ੍ਹਾਂ ਹੈ, ਜੋ 30 ਕੇਜੀ ਕੋ ਟੱਚ ਕਰਨ ਵਾਲੇ ਨਾ ਵੋ ਆਪ, ਮੇਰਾ ਆਈਡੀਆ ਹੈ ਕਿ ਆਪਕਾ 75 ਸੇ 85 ਹਜ਼ਾਰ ਰੁਪਏ ਕੇ ਦਰਮਿਆਨ ਯੇ ਰੇਟ ਹੋਣੇ ਚਾਹੀਏ ਬੱਕਰੋ ਕੇ, ਔਰ ਜੋ ਆਪਕੇ ਨਾ 25-26-27 ਵੋ ਆਪ ਯੇ 60 ਸੇ 70 ਹਜ਼ਾਰ ਰੁਪਏ ਕੇ ਦਰਮਿਆਨ ਨਾ ਯੇ ਜਾਨਵਰ ਹੋਣੇ ਚਾਹੀਏ, ਯੇ ਵਾਲਾ ਜਾਨਵਰ ਜਿਵੇਂ 60-65 ਹਜ਼ਾਰ ਰੁਪਏ ਮੇ ਬਿਲਕੁਲ ਠੀਕ ਹੈ, ਲੇਕਿਨ ਅਭੀ ਮੰਡੀ ਥੋੜੀ ਹੋਰ ਲੱਗ ਲੇ, ਇਹਨੂੰ ਕੋਈ ਲੱਗ ਲੋ ਜਾਣੀ ਹੈ ਜਿਸ ਤਰ੍ਹਾਂ ਰੇਟ ਇਤਨੇ ਜ਼ਿਆਦਾ ਮੰਗ ਰਿਹਾ ਨਾ, ਉਹਦੇ ਰੇਟ ਇਹਨਾਂ ਨੇ 5-10 ਹਜ਼ਾਰ ਰੇਟ ਖੁਦ ਨੀਚੇ ਕਰਾਏਗੇ ਇਨਸ਼ਾਲਾ, ਇਹ ਵੀ ਰੇਟ ਨਾ ਦਰਾ ਜਦ ਕਹਦੇ ਨਾ ਇਹ ਜੰਗਲ ਮੈਂ ਸਿਰਫ ਸ਼ੇਰ ਹੀ ਰਾਜ ਕਰਦਾ, ਤੇ ਜੇ ਕੋਈ ਦੂਜਾ ਸ਼ੇਰ ਆਉਂਦਾ ਨਾ ਫਿਰ ਪੁਰਾਣਾ ਸ਼ੇਰ ਹੁਣ ਜੀ ਠੁੱਸ ਹੋ ਜਾਂਦਾ, ਇਹਨਾਂ ਦਾ ਵੀ ਉਹੀ ਹਿਸਾਬ ਹੋਣਾ। ਬਾਕੀ ਅਭੀ ਦੇਖਦੇ ਹਾਂ ਕਿਆ ਮਾਮਲਾ ਹੋਤੇ ਹੈ, ਇੱਕ ਸ਼ਾਮ ਹਾਲ ਹੈ ਉਸਕੇ ਅੰਦਰ ਹੀ ਮੁਝੇ ਮਿਲਨੇ ਹੈ ਦੋ, ਇੱਕ ਇਸੇ ਪਹਿਲੇ ਮੁੰਦਰੋਂ ਵਾਲਾ ਦਿਖਾਇਆ ਥਾ, ਅਭੀ ਦੂਸਰੇ ਹਾਲ ਮੇ ਆਇਆ ਹੂੰ, ਉਸ ਹਾਲ ਮੇ ਵੀ ਇਹ ਕੁਛ ਮੁੰਦਰੇ ਲੈ ਗਏ, ਉਹ ਕਹਿੰਦਾ ਸਿੰਧੀ ਬੱਕਰੇ ਲੈ ਕੇ ਬੈਠਾ ਹੋਇਆ। ਤੋ ਯੇ ਨੀ ਜੀ ਆਜ ਕੀ ਵੀਡੀਓ ਸਿੰਧੀ ਬੱਕਰੋਂ ਕੀ, ਜਿਸਮੇ ਆਪਕੋ ਬ੍ਰਾਜ਼ੀਲ ਬਤਾਈ, ਮੇਰੇ ਦੇ ਇਹਨੇ ਬੱਕਰੇ ਦੇਖ ਮਰਤ ਕੇ ਬੜੀ ਮੁਨਾਸਬ ਹੋਗੇ, ਲੇਕਿਨ ਜਬ ਮੈਨੇ ਬ੍ਰਾਜ਼ੀਲ ਸੁਣੀ ਤੋ ਇਸਕੋ ਤੋ ਆਗ ਲੱਗੀ ਹੋਈ ਹੈ, ਇਹਨੇ ਕਮ ਸੇ ਕਮ 90 ਹਜ਼ਾਰ ਰੁਪਏ ਦਾ, ਬਾਕੀ 1-20, 1-30, 1-40, 1.50, 1-60 ਇਸ ਤਰ੍ਹਾਂ ਪੈ ਮਾਂ, ਤੋ ਪਾਗਲ ਹੋਆ ਹੋਇਆ ਹੋਰ ਮੈਂ ਕੁਛ ਕਹਿ ਨਹੀਂ ਸਕਦਾ। ਇਸ ਟਾਈਮ ਇਹ ਬੱਕਰੇ ਖਾਇਆ ਗਿਆ, ਬੜੀ ਵੀ ਡਿਮਾਂਡ ਹੋਤੀ ਆ, ਚਲੋ 80-1.30 ਜ਼ਿਆਦਾ ਤਾਂ ਠੀਕ ਹੈ, ਲੇਕਿਨ ਇਹ ਹੈ ਕਿ ਜਿਸਕਾ 20-30 ਡਿਮਾਂਡ ਕੀ ਹੈ, ਇਸਕੇ ਲਿਏ ਤਕਰੀਬਨ 1 ਲੱਖ 1 ਕਰੋੜ ਮਾਂਡ ਹੋਣੀ ਚਾਹੀਦੀ, ਉਸ ਟਾਈਮ ਡੇਢ ਕੀ ਹੋਗੀ 1-20-30 ਕੇ ਪਾਸ ਡਿਮਾਂਡ ਹੋਣੀ ਚਾਹੀਦੀ ਥੀ, ਜਿਸ ਤਰ੍ਹਾਂ ਸੁਣ ਹੋਣਾ ਚਾਹੀਦਾ, ਦਾਦੀ ਦਾ ਸੁਣ ਰੇਟ ਵੀ ਜ਼ਿਆਦਾ ਤਾਂ ਦੇਖਾ ਤੁਹਾਨੂੰ ਲੜਾ ਵੀ ਹੋ ਔਰ ਰੇਟ ਵੀ ਘੜੇ, ਜਬ ਆਪਣੇ ਇਸ ਤਰ੍ਹਾਂ ਡਿਮਾਂਡ ਕੀ ਜ਼ਿਆਦਾ ਤਾਂ ਕਰਕੇ ਡਬਲ ਟ੍ਰਿਪਲ ਡਿਮਾਂਡ ਹੈ ਤੁਹਾਨੂੰ ਲੱਗ ਪੜਨਾ, ਤੇ ਕਸਮਾਂ ਨਹੀਂ ਖੜਾ ਹੋਤਾ ਨਾ ਕਸਮਾਂ ਰੇਟ ਕਰਨਾ, ਤੇ ਫਿਰ ਕਦੇ ਨਹੀਂ ਮਾਰੇ ਜਾਨਵਰ ਨਹੀਂ ਵਿਕੇ, ਤੇ ਕੀ ਵਜ੍ਹਾ ਠੀਕ ਹੈ ਨਾ ਵੀ ਤੇ ਇੰਕੋ ਆਹੀ ਦਿਨ ਮੈਂ ਜਾ ਕੇ ਰੇਟ ਆ 5-10 ਨਾਲ ਲਾਤੀ ਜਾਨੀ ਤੇ ਗਰਾਣਾ ਬੜਕਾ, ਤੋ
मैं अपनी वीडियो को यहाँ पे करने लगूंगा। एंड अगर आप लोगों को आज की वीडियो पसंद आई है तो लाइक करें, शेयर करें, कमेंट करें। मिलते हैं नेक्स्ट वीडियो में नए कंटेंट के साथ। आता है मुझे इजाजत, अल्लाह ने के बाद। अल्लाह हाफिज।